ਓਕੇ, ਸਤਿ ਸ਼੍ਰੀ ਅਕਾਲ ਅੰਕਲ ਸਤਿ ਜੀ। ਸ਼੍ਰੀ ਅਕਾਲ ਜੀ। ਥੈਂਕ ਯੂ ਤੁਸੀਂ ਟਾਈਮ ਕੱਢਿਆ ਮੇਰੇ ਨਾਲ ਇੱਥੇ ਬਹਿਣ ਲਈ ਇੰਟਰਵਿਊ ਕਰਨ ਲਈ। ਤੁਹਾਡੀ ਵੀ ਬਹੁਤ ਮਿਹਰਬਾਨੀ, ਤੁਸੀਂ ਵੀ ਏਡੀ ਦੂਰ ਚੱਲ ਕੇ ਆਏ ਆ, ਤੁਸੀਂ ਵੀ ਟਾਈਮ ਕੱਢਣਾ ਚਾਹੀਦਾ ਸੀ। ਮੈਂ ਤੁਹਾਨੂੰ ਕੁਐਸਚਨ ਅੱਜ ਪੁੱਛੂੰਗੀ, ਜੋ ਕੁਛ ਤੁਹਾਨੂੰ ਯਾਦ ਆ ਤੁਸੀਂ ਮੈਨੂੰ ਦੱਸ ਦਿਓ। ਅੱਛਾ। ਅੰਕਲ ਜੀ ਤੁਹਾਡਾ ਨਾਂ ਕੀ ਆ? ਅਮਰੀਕ ਸਿੰਘ ਖੁਣ। ਮੇਰੀ ਡੇਟ ਆਫ ਬਰਥ ਹੈ ਮਾਰਚ 24, 1939। ਓਕੇ। ਤੇ ਤੁਹਾਡਾ ਜਨਮ ਕਿੱਥੇ ਹੋਇਆ ਸੀ? ਜਨਮ ਇੰਡੀਆ, ਪਤਾਰਾ। ਓਕੇ ਪਤਾਰਾ। ਓਕੇ। ਤੁਸੀਂ ਕਿੰਦਾ ਫੈਸਲਾ ਬਣਾਇਆ ਸੀ ਕੈਨੇਡਾ ਨੂੰ ਇਮੀਗ੍ਰੇਟ ਹੋਣ ਲਈ? ਪਹਿਲਾਂ ਮੈਂ ਉੱਥੇ ਬੱਸਾਂ 'ਚ ਕੰਮ ਕਰਦਾ ਸੀ, ਫਿਰ ਮੇਰੀ ਫੈਮਿਲੀ ਇੱਧਰ ਆਉਣ ਨਾਲ ਇਹ ਫਿਰ ਮੈਨੂੰ ਚਾਹੁੰਦੇ ਵੀ ਆ ਜਾ ਦੇਖ ਲਾ ਇੱਧਰ, ਅਤੇ ਮੈਂ ਵਿਜ਼ਟਰ ਆਇਆ ਸੀ। ਵਿਜ਼ਟਰ ਆ ਕੇ ਫਿਰ ਇੱਥੇ ਇਹਨਾਂ ਨੇ ਸਲਾਹ ਬਣਾ ਦੇ ਕਹਿੰਦੇ ਵੀ ਤੂੰ ਇੱਥੇ ਰਹਿ ਲਾ, ਫਿਰ ਅਪਲਾਈ ਕਰ ਦਿੱਤਾ ਮਿਲ ਗਿਆ। ਓਕੇ। ਤੇ ਤੁਹਾਡੇ ਮੰਮੀ ਡੈਡੀ ਕਹਿੰਦੇ ਸੀ ਜੋ ਵਿਜ਼ਟਰ ਬਣ ਕੇ? ਮੰਮੀ ਡੈਡੀ ਤੇ ਬ੍ਰਦਰ ਵੀ, ਭਰਾ ਵੀ। ਤੁਹਾਡੇ ਵੱਡੇ ਭਰਾ ਜਾਂ ਛੋਟੇ? ਛੋਟੇ, ਮੇਰੇ ਤੋਂ ਸਾਰੇ ਛੋਟੇ, ਇੱਕ ਮੇਰੀ ਸਿਰ ਭੈਣ ਵੱਡੀ ਹੈ। ਓਕੇ। ਉਹ ਸਾਨੂੰ ਕਹਿੰਦੇ ਵਿਜ਼ਟਰ ਵੀਜ਼ਾ ਲਾ ਕੇ ਕੈਨੇਡਾ ਨੂੰ ਚੱਲ ਜਾਓ। ਉਹ ਨਹੀਂ, ਮੈਨੂੰ ਕੋਸ਼ਿਸ਼ ਕਰਕੇ ਉਹਨੇ ਦੋਸਤਾਂ ਨੂੰ ਕਿਹਾ ਉੱਥੇ, ਉਹਨੇ ਮੇਰਾ ਪਾਸਪੋਰਟ ਬਣਾਇਆ, ਮੈਂ ਬੱਸਾਂ 'ਚ ਕੰਮ ਕਰਦਾ ਸੀ, ਉਹਨੇ ਪਾਸਪੋਰਟ ਬਣਾ ਕੇ ਮੈਨੂੰ ਇੱਧਰ ਨੂੰ ਭੇਜਿਆ। ਅਤੇ ਇਹ ਉਦੋਂ ਆਉਂਦੇ ਸੀ, ਵਿਜ਼ਟਰ ਆਇਆ ਸੀ। ਹਾਂਜੀ। ਅਤੇ ਵਿਜ਼ਟਰ ਆ ਕੇ ਫਿਰ ਇੱਥੇ ਆ ਕੇ ਅਪਲਾਈ ਕੀਤਾ। ਓਕੇ। ਉਹ ਕਿਹੜੇ ਸਾਲ ਦੀ ਗੱਲ ਸੀ? ਮੈਂ ਮਈ 24, 1970 ਨੂੰ ਵੈਨਕੂਵਰ ਉਤਰਿਆ। ਹਾਂਜੀ। ਅਤੇ ਉੱਥੋਂ ਉਤਰ ਕੇ ਮੈਨੂੰ ਇਹਨਾਂ ਦੇ ਮੇਰੇ ਬ੍ਰਦਰ ਦੇ ਫਰੈਂਡ ਉਹ ਲੈ ਗਿਆ, ਉਹ ਲਿਜਾ ਕੇ ਵੈਨਕੂਵਰ, ਉੱਥੋਂ ਫਿਰ ਉਹ ਮੈਨੂੰ ਨਨੈਮੋ ਵਾਲੀ ਫੈਰੀ ਫੜਾ, ਉਹਨੇ ਬਹਾਲਿਆ। ਫਿਰ ਡਰਾਈਵਰ ਨੂੰ ਕਿਹਾ, ਬੱਸ ਵਾਲੇ ਨੂੰ, ਵੀ ਇਹਨੂੰ ਉੱਥੇ ਨਨੈਮੋ ਬੱਸ ਸਟੈਂਡ 'ਤੇ ਆਏ, ਅਤੇ ਮੋਹਰੇ ਫਿਰ ਮੇਰੇ ਭਰਾ ਆਏ ਹੋਏ ਸੀਗੇ। ਇੱਥੋਂ ਫਿਰ ਮੈਨੂੰ ਇਹ ਲੇਕ ਕੁਇੰਚਨ ਲੈ ਗਏ। ਮੈਂ ਫਿਰ ਉੱਥੇ 2-3 ਵੀਕਾਂ ਉੱਥੇ ਰਿਹਾ। ਫਿਰ ਕੌਣ ਆਏ ਸੀ ਉੱਥੇ? ਤੁਹਾਡੇ ਭਰਾ? ਉੱਥੇ ਮੇਰਾ ਭਰਾ ਛੋਟਾ ਬਲਦੇਵ। ਉਹ ਤੁਹਾਡਾ ਛੋਟਾ ਭਰਾ ਪਹਿਲਾਂ ਆ ਗਿਆ ਸੀ? ਬਲਦੇਵ ਉਹ ਪਹਿਲਾਂ ਆਇਆ ਸੀ। ਇਹ 2 ਭਰਾ ਅਤੇ ਇੱਕ ਭੈਣ, ਇਹ ਪਹਿਲਾਂ ਆਏ ਸੀ ਫਾਦਰ ਮਦਰ ਦੇ ਨਾਲ। ਫਿਰ ਇੱਕ ਭਰਾ ਪੜ੍ਹਨ ਦੇ ਬਾਅਦ ਆਇਆ ਸੀ ਬਲਦੇਵ, ਉਹ ਇੱਥੇ ਉਹ ਵੀ ਪੱਕਾ ਹੋ ਗਿਆ, ਉਹਨੂੰ ਵੀ ਲੈ ਕੇ ਆਇਆ ਸੀ ਆਪਣੇ ਇਮੀਗ੍ਰੇਸ਼ਨ। ਹਾਂਜੀ। ਉਹ ਅਤੇ ਬਾਅਦ 'ਚ ਫਿਰ ਮੈਨੂੰ ਨਹੀਂ ਸੱਦਿਆ। ਓਕੇ। ਤੁਸੀਂ ਲਾਸਟ ਵਨ ਰਹਿ ਗਏ ਸੀ ਆਪਣੀ ਫੈਮਿਲੀ ਦੇ ਵਿੱਚ? ਇੰਡੀਆ ਨੂੰ ਮੇਰੀ ਭੈਣ ਸੀਗੀ ਇੱਕ। ਓਕੇ। ਪਰ ਮੈਂ ਉੱਥੇ ਲਾਸਟ ਹੀ ਸੀ। ਓਕੇ। ਫਿਰ ਏਅਰਪੋਰਟ ਦੇ ਵਿੱਚ ਫਿਰ ਸਾਡੇ ਤੁਸੀਂ ਕਹਿੰਦੇ ਆਪਣੇ ਫਰੈਂਡਾਂ ਨੇ ਚੱਕਿਆ ਤੁਹਾਨੂੰ ਏਅਰਪੋਰਟ ਤੋਂ? ਹਾਂ, ਜਦੋਂ ਵੈਨਕੂਵਰ ਉਤਰੇ ਉੱਥੇ ਵੀ ਸਾਨੂੰ ਬੜੀ ਪ੍ਰੋਬਲਮ, ਕਿਉਂਕਿ ਸਾਨੂੰ ਇੰਨੀ ਇੰਗਲਿਸ਼ ਨਹੀਂ ਆਉਂਦੀ। ਹਾਂਜੀ। ਉੱਥੇ ਫਿਰ ਉਦੋਂ ਉੱਦਾਂ ਹੀ ਆਉਂਦੇ ਹੁੰਦੇ ਸੀ, ਇੱਥੇ ਹੀ ਵੀਜ਼ਾ ਜੋ ਮਿਲਣਾ ਜਿੰਨੇ ਦਿਨਾਂ ਦੀ, ਇਹ ਨਹੀਂ ਵੀ ਇੱਥੇ ਵੀ ਦਿੰਦੇ ਸੀ। ਇੱਥੇ ਉਹ ਇੰਟਰਵਿਊ ਕਰਦੀਆਂ ਸੀ, ਅਤੇ ਉਹ ਕਹਿਣ ਤੁਸੀਂ ਜਾਣਾ ਨਹੀਂ, ਜਿੱਦਾਂ ਕਈ ਕੁਐਸਚਨ ਇਹਨੂੰ ਨਹੀਂ ਪੁੱਛੇ, ਹੈਗੇ ਵੀ ਮੈਂ ਤਾਂ ਉੱਥੇ ਕੰਮ ਕਰਦਾ, ਵੀ ਜਾਣਾ ਕਿਉਂ ਨਹੀਂ, ਮੇਰੀ ਜ਼ਮੀਨ ਉੱਧਰ ਆ। ਜਿੱਦਾਂ ਇੱਦਾਂ ਆਦਮੀ ਥੋੜ੍ਹਾ ਬੜਾ ਬੋਲਦੇ ਹੀ ਆ। ਅਤੇ ਉਹਨੇ ਫਿਰ 2 ਮਹੀਨੇ ਦੀ ਮੈਨੂੰ ਦਿੱਤੀ ਸੀ। 24 ਨੂੰ ਮੈਂ ਮਈ ਨੂੰ ਆਇਆ, ਮੈਨੂੰ 27 ਮਈ ਸ਼ਾਇਦ 70 ਤੱਕ ਉਹਨੇ 2 ਮਹੀਨੇ ਦੀ ਬੁਨਿਆਦ ਦਿੱਤੀ ਸੀ। ਓਕੇ। ਫਿਰ ਉਹ ਮੈਨੂੰ ਜਦੋਂ ਮੈਂ ਚਲੇ ਗਿਆ ਸੀ ਵਿਕਟੋਰੀਆ, ਫਿਰ ਮੈਂ ਇੱਧਰ ਆਇਆ ਮਿਲਣ ਆਪਣੇ ਫਾਦਰ ਨੂੰ ਇੱਥੇ ਗੋਲਡਨ। ਓਕੇ। ਇਹ ਉਦੋਂ ਇਹ ਡਾਊਨਲੋਡ ਰਹਿੰਦੇ ਹੁੰਦੇ ਸੀ। ਡਾਊਨਲੋਡ ਮਿਲ ਕੇ ਜਾ ਕੇ ਫਿਰ ਅਸੀਂ ਅਪਲਾਈ ਕੀਤਾ। ਡੈਡੀ ਨੇ ਕਿਹਾ ਵੀ ਤੁਸੀਂ ਅਪਲਾਈ ਕਰ ਦਿਓ। ਫਿਰ ਅਸੀਂ ਉੱਥੇ ਕੁਲਦੀਪ ਆ ਵਿਕਟੋਰੀਆ, ਹਾਂਜੀ, ਉਹ ਕੁਲਦੀਪ ਦੇ ਥਰੂ ਫਿਰ ਅਪਲਾਈ ਕੀਤਾ। ਹਾਂਜੀ। ਤਾਂ ਪਹਿਲਾਂ ਰਿਜੈਕਟ ਨਹੀਂ ਕੀਤਾ ਪਾਸ, ਫਿਰ ਉਹ ਕਹਿੰਦੇ ਅਪੀਲ ਕਰੋ, ਅਪੀਲ ਕਰ ਦਿੱਤੀ ਅਸੀਂ। ਅਪੀਲ ਕਰਨ ਤੋਂ ਬਾਅਦ ਫਿਰ ਮੈਂ ਥੋੜ੍ਹਾ ਚਿਰ ਨਨੈਮੋ ਫਾਰਮ 'ਚ ਕੰਮ ਕੀਤਾ, ਫਾਰਮ ਦਾ ਰਿਹਾ ਡਿਪਲੋਮਾ। ਫਿਰ ਉਦੋਂ ਬਾਅਦ ਫਿਰ ਦੁਬਾਰੇ ਉਹ ਫਾਰਮ ਦਾ ਲੈ ਕੇ ਫਿਰ ਕਲੀਅਰ ਹੋ ਗਿਆ, ਉੱਥੇ ਡਾਕਟਰੀ ਹੋ ਗਈ। ਡਾਕਟਰੀ ਹੋਣ ਤੋਂ ਬਾਅਦ ਫਿਰ ਮੈਂ ਇੱਧਰ ਆ ਗਿਆ। ਇੱਥੇ ਆਇਆ, ਇੱਥੇ ਫਿਰ 1.5 ਮਹੀਨੇ ਬਾਅਦ ਇਮੀਗ੍ਰੇਸ਼ਨ ਉਦੋਂ ਇੱਥੇ ਹਰ ਇੱਕ ਦੇ ਕੋਲ ਹੀ ਆ ਜਾਂਦਾ, ਘਰਾਂ 'ਚ ਹੀ ਆ ਜਾਂਦਾ ਸੀ। ਸਾਡੇ ਨੈਲਸਨ ਤੋਂ ਆਉਂਦੇ ਸੀਗੇ,
ਉਹ ਆਇਆ, ਉਹ ਏਦਾਂ ਮੈਨੂੰ ਕਹਿੰਦਾ ਵੀ ਤੂੰ ਅਪਲਾਈ ਕੀਤਾ ਹੈ, ਵੀ ਤੂੰ ਕਰਦਾ ਕਿਉਂ ਨਹੀਂ ਗਾਹਾਂ ਅਪੀਲ ਤੇਰੀ? ਮੈਂ ਕਿਹਾ ਮੈਂ ਤਾਂ ਫ੍ਰੀ ਹੋਇਆ। ਉਹ ਕਹਿੰਦਾ ਤੇਰਾ ਸਾਨੂੰ ਤੋਂ ਨਹੀਂ ਦੱਸਿਆ ਵੀ ਅਪੀਲ ਆ। ਫਿਰ ਮੈਂ ਉਹਨੂੰ ਆਪਣਾ ਮੈਡੀਕਲ ਦਾ ਦਿਖਾ ਲਿਆ। ਮੈਂ ਕਿਹਾ ਮੇਰਾ ਮੈਡੀਕਲ ਆ। ਉਹ ਕਹਿੰਦਾ ਹੈ, ਉਹਨੂੰ ਉਸ ਲਈ ਫਿਰ ਲਿਖ ਲਿਆ ਵੀ ਮੈਂ ਹੁਣ ਜਾ ਕੇ ਉਹਨਾਂ ਨੂੰ ਪਤਾ ਕਰਦਾ। ਫਿਰ ਉਹਨੂੰ ਪਤਾ ਕਰਕੇ ਫਿਰ 20 ਕੁ ਬਾਅਦ ਫਿਰ ਆ ਕੇ ਮੇਰੇ ਉਹ ਸਟੈਂਪ ਲਾ ਗਿਆ। ਸਟੈਂਪ ਲਾਇਆ, ਫਿਰ ਮੈਨੂੰ ਕਹਿੰਦਾ ਵੀ ਤੇਰੀ ਘਰ ਫੈਮਿਲੀ ਵੀ ਉਧਰ? ਮੈਂ ਕਿਹਾ ਉਹ ਕਹਿੰਦਾ ਚਿੱਠੀ ਭਰ ਦੇ। ਮੈਂ ਕਿਹਾ ਮੈਂ ਚਿੱਠੀ ਤਾਂ ਮੇਰਾ ਅਜੇ ਕੰਮ ਤੇ ਵੀ ਨਹੀਂ ਲੱਗਾ। ਉਹ ਕਹਿੰਦਾ ਇੱਥੇ ਕੰਮ ਤਾਂ ਬਾਹਲਾ ਨਹੀਂ ਹੁੰਦਾ, ਕੋਈ ਨਹੀਂ ਤੇਰੇ ਮਾਂ ਪਿਓ ਹੈਗੇ ਹੀ ਆ। ਮੈਂ ਉਹਨੂੰ ਕਿਹਾ ਵੀ ਨਹੀਂ, ਪਰ ਫਿਰ ਮੇਰਾ ਭਣੋਈਆ ਸੀ, ਇਹ ਪਾਪੇ ਡੈਡੀ ਹੋਣੀ, ਇਹ ਨਹੀਂ ਸਾਰੇ ਕਹਿਣ ਲੱਗੇ ਤੂੰ ਭਰ ਦੇ ਚਿੱਠੀ ਪੇ ਔਰ ਬਾਬੇ ਚਿੱਠੀ ਭਰ ਦਿੱਤੀ। ਇਹਨਾਂ ਦੀ ਚਿੱਠੀ ਭਰੀ ਪਰਮਨੈਂਟ ਰੈਜ਼ੀਡੈਂਟ। ਹਾਂ, ਮੇਰੇ ਉਹ ਸਟੈਂਪ ਲਾ ਕੇ ਬਾਅਦ ਚ ਉਸ ਲਈ ਉਹਨੂੰ ਕਿਹਾ ਚਿੱਠੀ ਭਰ ਦੇ। ਉਹਨੇ ਚਿੱਠੀ ਭਰ ਦਿੱਤੀ। ਤੂੰ ਵੀ ਕੀ ਵਾਈਫ ਨੂੰ ਮਿਲ ਗਏ ਏਦਾਂ। ਓਕੇ, ਜਦੋਂ ਤੁਸੀਂ ਆਏ ਪਹਿਲੀ ਵਾਰੀ ਕੈਨੇਡਾ, ਫਿਰ ਤੁਹਾਡੇ ਮੰਮੀ ਡੈਡੀ ਡੋਨਲਡ ਰਹਿੰਦੇ ਸੀ? ਡੋਨਲਡ ਰਹਿੰਦੇ ਸੀ। ਤੁਹਾਡੇ ਦੋ ਭਰਾ? ਦੋ ਭਰਾ ਮੇਰੇ ਉੱਥੇ ਦੇਖ ਕੁਇੰਟਨ ਰਹਿੰਦੇ ਨੇ। ਓਕੇ, ਉਹ ਉੱਥੇ ਮਿਲਾਂ 'ਚ ਕੰਮ ਕਰਦੇ ਸੀ? ਉਹ ਮਿਲਾਂ 'ਚ ਕੰਮ ਕਰਦੇ। ਇੱਕ ਮਿਲ 'ਚ ਕੰਮ ਕਰਦਾ, ਇੱਕ ਪੜ੍ਹਦਾ ਸੀ। ਓਕੇ, ਕਿੱਥੇ ਪੜ੍ਹਦਾ ਸੀ? ਉੱਥੇ ਕੁਇੰਟਨ। ਓਕੇ, ਨਾਲ ਤੁਹਾਡੀ ਭੈਣ ਫਿਰ ਵੈਨਕੂਵਰ? ਕਿੱਥੇ ਤੁਹਾਡੀ ਭੈਣ ਕਿੱਥੇ ਸੀ? ਭੈਣ ਮੇਰੀ ਇੱਥੇ ਡੈਡੀ ਹੋਣਾ ਕੋਲ ਸੀ। ਡੋਨਲਡ ਦੇ ਵਿੱਚ? ਡੋਨਲਡ ਸੀ। ਓਕੇ ਓਕੇ। ਤੇ ਮੇਰੇ ਤੋਂ ਬਾਅਦ ਫਿਰ ਮੇਰੀ ਇੱਕ ਭੈਣ ਇੰਗਲੈਂਡ ਤੋਂ ਆਈ। ਉਹ ਫਿਰ ਉੱਥੇ ਥੋੜਾ ਜਿਹਾ ਲੇਖਦੇ ਰਹੇ, ਅਸੀਂ 3-4 ਮਹੀਨੇ ਇਕੱਠੇ ਵੀ ਲੇਖਦੇ ਰਹੇ। ਓਕੇ, ਤੇ ਸਿੱਧੇ ਸਾਡੇ ਭਰਾ ਦੇ ਫਰੈਂਡ ਤੁਹਾਨੂੰ ਵੈਨਕੂਵਰ ਤੋਂ ਚੱਕ ਕੇ ਨਿਆਮਾ ਲੈ ਗਏ? ਵੈਨਕੂਵਰ ਚੱਕ ਕੇ ਘਰ ਲੈ ਗਏ। ਹਾਂਜੀ। ਘਰ ਤੋਂ ਬਾਅਦ ਫਿਰ ਉਹ ਫੈਰੀ, ਬੱਸਾਂ ਆਉਂਦੀਆਂ, ਫੈਰੀ ਹੁੰਦੀ ਸੀ, ਮੈਂ ਸਾਨੂੰ ਤਾਂ ਉਦੋਂ ਪਤਾ ਹੀ ਨਹੀਂ ਵੀ ਕੀ ਆ। ਉਹ ਫਿਰ ਮੈਨੂੰ ਉਹ ਫੈਰੀ ਬੱਸੇ ਬਹਾਲ ਕੇ ਉਹ ਫੈਰੀ ਦੇ ਵਿੱਚ ਫਿਰ ਉਹ ਡਰਾਈਵਰ ਨੂੰ ਕਹੇ ਵੀ ਇਹਨੂੰ ਉੱਥੇ ਲਾ ਦੇ, ਇਹਨੂੰ ਪਤਾ ਨਹੀਂ ਵੀ ਨਵਾਂ ਆ। ਉਹਨੇ ਫਿਰ ਮੈਨੂੰ ਉੱਥੇ ਜਦੋਂ ਨੈਮ ਹੋ ਗਿਆ ਤਾਂ ਮੈਨੂੰ ਪਹਿਲਾਂ ਜਿਹੜੇ ਉੱਪਰ ਫੈਰੀ ਦੇ ਉੱਪਰ ਬੈਠੇ, ਉਹ ਮੈਨੂੰ ਕਹਿੰਦਾ ਆ ਜਾ ਉੱਪਰ ਚਲ ਗਿਆ ਮੈਂ। ਫਿਰ ਉਹ ਮੈਨੂੰ ਜਿਹੜੇ ਥੱਲੇ ਨੂੰ ਆਇਆ, ਉਹ ਮੈਨੂੰ ਨਾਲ ਹੀ ਕਹਿੰਦਾ ਵੀ ਆ ਜਾ ਹੁਣ ਥੱਲੇ ਬੱਸ 'ਚ। ਫਿਰ ਮੈਂ ਬੱਸ 'ਚ ਬਹਿ ਗਿਆ। ਹੁਣ ਫਿਰ ਮੈਨੂੰ ਇੱਥੇ ਇਹ ਆਪਣੇ ਬੱਸ ਸਟੈਂਡ 'ਤੇ ਲਾਤਾ। ਉਹ ਜਦੋਂ ਬੱਸ ਸਟੈਂਡ ਉੱਥੇ ਬੱਸ ਆਈ ਤਾਂ ਉਹ ਮੂਹਰੇ ਖੜੇ ਸੀ ਬ੍ਰਦਰ, ਤੇ ਬਸ ਉਹਨੇ ਉੱਥੋਂ ਨੈਮੋ ਤੋਂ ਲੈ ਕੇ ਫਿਰ ਅਸੀਂ ਲੇਕ ਕੁਇੰਟਨ ਗਏ। ਹਾਂਜੀ ਹਾਂ, ਬਸ। ਤੇ ਤੁਹਾਨੂੰ ਕਾਫੀ ਸਾਲ ਹੋ ਗਏ ਸੀਗੇ ਤੁਸੀਂ ਆਪਣੇ ਭਰਾ ਨੂੰ ਦੇਖਿਆ ਸੀ? 5 ਸਾਲ ਹੋਏ ਗਏ ਸੀ। ਓਕੇ, ਕਿਉਂਕਿ ਇਹ ਆਏ 65 'ਚ, ਮੈਂ 70 'ਚ ਆਇਆ। 5-6 ਸਾਲ ਦੀ ਹੋਈ ਸੀ। ਓਕੇ, ਜਦੋਂ ਤੁਸੀਂ ਫਿਰ ਜਹਾਜ਼ ਤੇ ਆਏ ਕੈਨੇਡਾ ਨੂੰ? ਕੈਨੇਡਾ ਨੂੰ ਜਹਾਜ਼ ਸੰਚੇਤਾ ਕੀ ਉਹ ਜਹਾਜ਼ ਦਾ ਨਾਂ ਸੀ? 에ਅਰ ਇੰਡੀਆ ਦੇ ਜਹਾਜ਼ 'ਚ ਆਏ ਅਸੀਂ। ਇਹ ਉੱਥੋਂ ਹਾਂਗਕਾਂਗ ਤੱਕ, ਹਾਂਗਕਾਂਗ ਰਾਤ ਰਹੇ ਆ। ਉੱਥੋਂ ਫਿਰ CP 에ਅਰ ਦਾ ਸੀਗਾ, CP 에ਅਰ ਦਾ। ਫਿਰ ਉਹ ਸਾਨੂੰ ਟੋਕੀਓ ਉਹਨੇ ਸਵਾਰੀਆਂ ਲਈਆਂ। ਫਿਰ ਇੱਥੇ ਵੈਨਕੂਵਰ ਆਏ। ਓਕੇ, ਫਿਰ ਪਹਿਲੀ ਵਾਰੀ ਤੁਸੀਂ ਕੈਨੇਡਾ ਦੇ ਸ਼ਹਿਰ 'ਚ ਰੁਕੇ, ਤੁਸੀਂ ਵੈਨਕੂਵਰ ਹੀ ਉਤਰੇ? ਹਾਂ, ਉੱਥੇ ਵੈਨਕੂਵਰ ਫਿਰ ਉੱਥੇ ਗਏ ਉਹਨਾਂ ਦੇ ਘਰ। ਉਦੋਂ ਬਾਅਦ ਫਿਰ ਬੱਸੇ ਉਹ ਬਾਲ ਕੇ ਫੈਰੀ ਤੇ ਫਿਰ ਨੈਮੋ ਚਲੇ। ਹਾਂਜੀ, ਜਦੋਂ ਤੁਸੀਂ ਵੈਨਕੂਵਰ ਰੁਕੇ, ਫਿਰ ਤੁਸੀਂ ਆਪਣੇ ਦੋਸਤ ਦੇ ਘਰ ਗਏ, ਫੇਰੀ ਤੇ ਗਏ, ਤੁਹਾਨੂੰ ਕਿੰਦਾ ਦਾ ਕੈਨੇਡਾ ਲੱਗਾ? ਬਹੁਤ ਮਹਿਸੂਸ ਹੋਇਆ ਵੀ ਪਹਿਲੀ ਦੀ ਗੱਲ ਇਹ ਹੁੰਦੀ ਵੀ ਨਵੇਂ ਆਏ ਤੇ ਉਹ ਬੰਦੇ ਨਵੇਂ ਮੂਹਰੇ, ਆਪਣਾ ਕੋਈ ਨਹੀਂ। ਪਹਿਲਾਂ ਬੜੀ ਹੈਰਾਨਗੀ ਹੁੰਦੀ ਵੀ ਉਹ ਕਦੇ ਨਹੀਂ ਆਏ। ਫਿਰ ਪੁੱਛਿਆ ਉਹਨਾਂ ਨੂੰ ਵੀ ਉਹ ਕਦੇ, ਉਹ ਕਹਿੰਦਾ ਵੀ ਉਹਨਾਂ ਨੂੰ ਕੰਮ ਹੀ ਸੀ, ਉਹ ਉੱਥੇ ਮੂਹਰੇ ਹੋਣੇ ਆ, ਵੀ ਤੂੰ ਘਬਰਾ ਨਾ। ਸੋ ਹੈਰਾਨਗੀ ਤਾਂ ਹੁੰਦੀ ਆ। ਫਿਰ ਦੇਖਿਆ ਵੈਨਕੂਵਰ ਵੀ ਦੇਖ ਕੇ, ਏਦਾਂ ਦੇ ਸ਼ਹਿਰ ਹੁਣ ਉਧਰ ਆਪਣੇ ਕਿੱਥੇ ਸੀਗੇ। ਹਾਂਜੀ, ਹੈਰਾਨਗੀ ਤਾਂ ਸੀ ਵੀ ਏਦਾਂ ਦਾ ਸ਼ਹਿਰ ਹੈ, ਬਹੁਤ ਵਧੀਆ। ਹਾਂਜੀ, ਫਿਰ ਤੁਹਾਨੂੰ ਪਤਾ ਸੀ ਤੁਹਾਡੇ ਭਰਾ ਦੇ ਦੋਸਤਾਂ ਨੇ ਤੁਹਾਨੂੰ ਚੱਕਰ ਆਉਣਾ ਵਾ? ਨਹੀਂ, ਹਾਂ, ਪਹਿਲਾਂ ਨਹੀਂ ਸੀ ਪਤਾ। ਉਹ ਤਾਂ ਜਿਸੇ ਉਹ ਮੈਂ ਉੱਤਰ ਕੇ ਬਾਹਰ ਗਏ, ਉਹ ਕੁੜੀ ਨੂੰ ਨਹੀਂ ਕਹਿਤਾ ਸੀ ਵੀ ਅਸੀਂ ਉਹਨੂੰ ਲੈਣ ਆਏ ਹੋਏ ਹਾਂ, ਜਿਹੜੀ ਇੰਟਰਪ੍ਰੇਟਰ ਸੀ। ਉਦੋਂ ਉੱਥੇ ਕੁੜੀਆਂ ਆਪਣੇ ਆਈਆਂ ਸੀਗੀਆਂ, ਉਹ ਏਅਰਪੋਰਟ ਤੇ ਇੰਟਰਪ੍ਰੇਟਰ ਹੁੰਦੀ ਹੈ, ਇੰਟਰਪ੍ਰੇਟਰ ਸੀ। ਹਾਂ, ਉਹ ਆਪਣੇ 2 ਕੁੜੀਆਂ ਉਦੋਂ ਮਸ਼ਹੂਰ ਸੀ ਉਹ ਦੋਏ ਉੱਥੇ। ਉਹਨੇ ਫਿਰ ਦੱਸਿਆ ਵੀ ਉਹ ਤੈਨੂੰ ਬੰਦੇ ਲੈਣ ਆਏ। ਮੈਂ ਕਿਹਾ, ਮੈਨੂੰ ਕਹਿੰਦੇ ਵੀ ਨਾ। ਮੈਨੂੰ ਪੁੱਛਿਆ, ਮੈਂ ਕਿਹਾ ਆਹੋ। ਕਹਿੰਦੇ ਅਸੀਂ ਬਲਦੇਵ ਦੇ ਫਰੈਂਡ ਆ ਤੇ ਤੈਨੂੰ ਲੈਣ ਆਏ ਹੋਏ ਆ।
ਫਿਰ ਉਹ ਨਨੈਮੋ ਤੇ ਮੈਨੂੰ ਉਡੀਕਦਾ ਸਵੇਰ ਨੂੰ ਨਾਲ ਚਲਾ ਗਿਆ ਘਰ ਗਏ ਤੇ ਚਾਹ ਚੂ ਪੀਤੀ ਫਿਰ ਉਹਨੇ ਜਦੋਂ ਉਹਨੂੰ ਟਾਈਮ ਦਾ ਪਤਾ ਹੋਊਗਾ ਬੱਸ ਦਾ ਉਹ ਫਿਰ ਬੱਸੇ ਲੈ ਗਿਆ ਬੱਸੇ ਵੀ ਉਹਨੂੰ ਦੱਸਿਆ ਵੀ ਇਹ ਬੰਦਾ ਨਵਾਂ ਆ ਇਹਨੂੰ ਉੱਥੇ ਨਾਲ ਜਿਹੜੇ ਫੈਰੀ 'ਚ ਵੀ ਗਏ ਆ ਉਹਨੇ ਬੱਸ ਵਾਲੇ ਨੇ ਮੈਨੂੰ ਕਿਹਾ ਵੀ ਆ ਜਾ ਉੱਪਰ ਚਲੇ ਜਾ ਮੈਂ ਕਿਹਾ ਕਿੱਧਰ ਦੀ ਕਹਿੰਦਾ ਪੌੜ ਜਿੱਧਰ ਦੇ ਆ ਬੰਦੇ ਜਾਂਦੇ ਚੱਲ ਜਾਏ ਫਿਰ ਇੱਥੇ ਆਇਆ ਹਾਂ ਬੱਸ ਇੱਥੇ ਹੀ ਰਹਿਣੀ ਆ ਇਹਦੇ ਵਿੱਚ ਆਏ ਫਿਰ ਮੈਂ ਜਦੋਂ ਨਨੈਮੋ ਲੱਗੀ ਫੈਰੀ ਫਿਰ ਮੈਂ ਉਹ ਉੱਤਰ ਕੇ ਉਹ 'ਚ ਬਹਿ ਗਿਆ ਹੁਣ ਫਿਰ ਉੱਥੇ ਬੱਸ ਤੁਹਾਨੂੰ ਫੇਰ ਹੀ ਕਿੰਦਾ ਲੱਗੀ ਫੈਰੀ ਪਹਿਲੀ ਵਾਰੀ ਸੀ ਹੈਰਾਨਗੀ ਹੁੰਦੀ ਉਹ ਜਹਾਜ਼ 'ਚ ਚੜ੍ਹੇ ਹਾਂਜੀ ਹੈਰਾਨਗੀ ਸਾਰੀ ਜਿਹੜੀ ਚੀਜ਼ ਪਹਿਲਾਂ ਬੈਠੇ ਜੋ ਬੱਸ ਵਿੱਚ ਬੈਠੀ ਚੱਲ ਲੈ ਗਏ ਉਹ ਵੀ ਬੜੀ ਹੈਰਾਨਗੀ ਹੁੰਦੀ ਵੀ ਬੱਸਾਂ ਵੀ ਵਿੱਚੇ ਹੀ ਚੱਲ ਜਾਂਦੀਆਂ ਤੇ ਹੈਰਾਨਗੀ ਤਾਂ ਬਹੁਤ ਹੁੰਦੀ ਹਾਂਜੀ ਫਿਰ ਤੁਸੀਂ ਉੱਥੇ ਨਾਈਨਾਈਮੋ ਕਿੰਨਾ ਚਿਰ ਰਹੇ ਲੇਕ ਵੈਂਚਨ ਲੇਕ ਵੈਂਚਨ ਮੈਂ ਫਿਰ ਉੱਥੇ ਜਦ ਤੇ ਮੈਂ ਫ੍ਰੀ ਨਹੀਂ ਮੇਰਾ ਅਪਲਾਈ ਕੀਤਾ ਪਹਿਲਾਂ ਇੱਦੋਂ ਤਾਂ ਮਿਲ ਗਿਆ ਇੱਥੇ ਆ ਕੇ ਡਾਊਨ ਫਿਰ ਮੁੜ ਕੇ ਜਾ ਕੇ ਫਿਰ ਅਪਲਾਈ ਕੀਤਾ ਉਹ 2 ਮਹੀਨੇ ਲੱਗ ਗਏ 2 ਮਹੀਨਿਆਂ ਦੇ ਵਿੱਚ ਇਹ ਸਾਰਾ ਇਹ ਅਪੀਲ ਅਪੂਲ ਕਰਕੇ ਫ੍ਰੀ ਹੋ ਗਿਆ ਡਾਕਟਰੀ ਹੋ ਗਈ ਮੈਂ 2 ਮਹੀਨਿਆਂ ਬਾਅਦ ਫਿਰ ਮੈਂ ਇੱਧਰ ਆ ਗਿਆ ਇਹਨਾਂ ਕੋਲ ਡੈਡੀ ਉਹਨਾਂ ਕੋਲ 2 ਮਹੀਨਿਆਂ ਤੋਂ ਬਾਅਦ 2 ਮਹੀਨੇ 2-3 ਮਹੀਨੇ ਮੈਂ ਉੱਥੇ ਲੇਕ ਵੈਂਚਰ ਓਕੇ ਫਿਰ ਉੱਥੇ ਲੇਕ ਵੈਂਚਰ ਤੁਹਾਨੂੰ ਜਿਹੜਾ ਵਿਜ਼ਿਟਰ ਵੀਜ਼ਾ ਸੀਗਾ ਉਹ ਤਾਂ ਪਰਮਨੈਂਟ ਉੱਥੇ ਡਾਕਟਰੀ ਉੱਥੇ ਹੋ ਗਈ ਸੀ ਹੁਣ ਜਦੋਂ ਅਪਲਾਈ ਕੀਤਾ ਉਦੋਂ ਇਦਾਂ ਸੀ ਬੜਾ ਚਿਰ ਨਹੀਂ ਸੀ ਲਾਉਂਦੇ 2 ਦਿਨਾਂ 'ਚ ਇੰਟਰਵਿਊ ਆ ਗਏ ਇੰਟਰਵਿਊ ਤੋਂ ਬਾਅਦ ਕੀਤਾ ਹਾਂਜੀ ਡਾਕਟਰੀ ਕੀ ਆ ਆ ਕੇ ਦੇਖਦੇ ਹੁੰਦੇ ਆ ਉਹ ਡਾਕਟਰੀ ਕਰਾਉਣੀ ਪੈਂਦੀ ਉਹ ਮੈਡੀਕਲ ਕਰਾਉਣਾ ਪੈਂਦਾ ਓਕੇ ਉਹ ਮੈਡੀਕਲ ਉਹ ਹਸਪੀਟਲ 'ਚੋਂ ਚਿੱਠੀ ਦੇ ਦਿੰਦੇ ਆ ਤੁਸੀਂ ਉੱਥੇ ਜਾ ਕੇ ਮੈਡੀਕਲ ਕਰਾਓ ਮੈਡੀਕਲ ਕਰਾ ਕੇ ਜੇ ਤੁਸੀਂ ਪਾਸ ਹੋ ਜਾਂਦੇ ਆ ਤਾਂ ਬਸ ਫਿਰ ਉਹ ਓਕੇ ਤੁਹਾਨੂੰ ਕਹਿੰਦੇ ਠੀਕ ਹੈ ਫਿਰ ਜਦੋਂ ਤੁਸੀਂ ਡਾਨਲਡ ਆਏ ਤੁਸੀਂ ਬੱਸ ਤੇ ਚੜ੍ਹ ਕੇ ਆਏ ਡਾਨਲਡ ਨਹੀਂ ਘਰ 'ਚ ਮੇਰੇ ਬੜੇ ਭਰਾਵਾਂ ਕੋਲ ਕਾਰਾਂ ਸੀਗੀਆਂ ਤੇ ਉਦੋਂ ਬਾਹਲੀਆਂ ਕਾਰਾਂ ਨਹੀਂ ਸੀ ਉੱਥੇ ਵੈਨ ਇਹ ਜਿਹੜੇ ਲੇਕ ਤੇ ਸੀ ਇਹਦੇ ਕੋਲ ਕਾਰ ਸੀ ਇੱਥੇ ਡਾਨਲਡ ਸਿਰਫ 2 ਕਾਰਾਂ ਸੀ ਇੱਕ ਬਿੱਲ ਧਾਮੀ ਕੋਲ ਇੱਕ ਇਹ ਮੇਰੇ ਬ੍ਰਦਰ ਕੋਲ ਫਿਰ ਇੱਕ ਪੈਰਾਸੋਨ ਲੈ ਲਈ ਬੋਕਸ ਵੈਗਨ ਉਹਦੇ ਕੋਲ ਇੱਦਾਂ 3 ਕਾਰਾਂ ਹੁੰਦੀਆਂ ਸੀ ਜਾਣੀ 2 ਡਾਨਲਡ 2 ਹੀ ਹੁੰਦੀਆਂ ਸੀ ਉਹ ਇਹਨਾਂ ਜਿਹੀ ਗਰੋਸਰੀ ਲਿਜਾਣੀ ਸਾਰਿਆਂ ਨੇ ਤੇ ਉਹ ਬੈਂਕ ਹਾਊਸਾਂ 'ਚ ਰਹਿੰਦੇ ਹੁੰਦੇ ਸੀ ਪਰ ਅਸੀਂ ਸਾਨੂੰ ਘਰ ਸੀ ਦਿੱਤੇ ਹੋਏ ਕੰਪਨੀ ਵਾਲਿਆਂ ਨੇ ਮੇਰੇ ਡੈਡੀ ਨੂੰ ਉਹ ਇਹ ਅਸੀਂ ਘਰਾਂ 'ਚ ਰਹਿੰਦੇ ਸੀ ਥੋੜੇ ਬੰਦੇ ਫਿਰ ਤੁਹਾਡੇ ਭਰਾ ਨੇ ਤੁਹਾਨੂੰ ਗੱਡੀ 'ਚ ਲੈ ਗਏ ਉੱਥੇ ਵੈਨਕੂਵਰ ਆਈਲੈਂਡ ਤੋਂ ਇੱਥੇ ਡਾਨਲਡ ਸੀ ਆ ਗਏ ਓਕੇ ਫਿਰ ਤੁਸੀਂ ਆਪਣੇ ਮੰਮੀ ਡੈਡੀ ਨਾਲ ਰਹੇ ਇੱਥੇ ਫਿਰ ਇੱਥੇ 71 ਦੇ ਵਿੱਚ 71 'ਚ ਮੈਂ ਫਿਰ ਕੰਮ ਟੋਲਣਾ ਸ਼ੁਰੂ ਕੀਤਾ ਕੰਮ ਉਦੋਂ ਮਿਲਦੇ ਨਹੀਂ ਸੀ ਫਿਰ ਮੈਨੂੰ 71 ਦੇ ਵਿੱਚ ਕਮੈਨੋ ਫੋਰੈਸਟ ਇੰਡਸਟਰੀ ਇੱਥੇ ਸੀਗੀ ਇੱਕ ਛੋਟੀ ਜਿਹੀ ਮਿਲ ਉਹਦੇ ਵਿੱਚ ਮਿਲਿਆ ਮੈਂ ਉਹਦੇ ਵਿੱਚ 2-3 ਮਹੀਨੇ ਫਿਰ ਕੰਮ ਕੀਤਾ ਮੈਂ ਕੰਮ ਕਰਦਾ ਹੀ ਸੀਗਾ ਜਦੋਂ ਫਿਰ ਮਤਲਬ 72 'ਚ 71 ਦੇ ਅਖੀਰ ਜਦ ਸ਼ੁਰੂ ਕੀਤਾ ਸਿਆਲ 'ਚ ਮੈਂ ਕੰਮ ਕਰਦਾ ਸੀ ਮਾਰਚ 'ਚ ਫਿਰ ਮੇਰੇ ਦਰਦ ਹੋਣ ਪੈਂਡੈਕਸ ਸੀਗੀ ਪੈਂਡੈਕਸ ਦੀ ਸਰਜਰੀ ਹੋ ਗਈ ਤਾਂ ਮੈਨੂੰ ਫਿਰ ਉੱਥੋਂ ਹਟਣਾ ਪਿਆ ਮੇਰੇ 'ਚੋਂ ਫਿਰ ਮੈਂ ਅਨਪਲਾਇਮੈਂਟ ਲੈ ਲਿਆ ਜਾਨੂ ਫਿਰ ਮੇਰੀ ਵਾਈਫ ਵੀ ਆ ਗਏ ਨਿਆਣੇ ਵੀ ਆ ਗਏ ਫਿਰ ਮੈਂ 72 'ਚ ਫਿਰ ਇੱਥੇ ਮੈਨੂੰ ਸਾਡਾ ਪੜ੍ਹਾਈ ਉਹਦੀ ਕਾਫੀ ਉਹਦੀ ਸੀਗਾ ਬਾਖਵੀ ਉਹਨੇ ਮਿਲ 'ਚ ਰਖਾਇਆ ਮੈਨੂੰ 72 'ਚ ਮੈਂ ਇੱਥੇ ਫਿਰ ਡਾਨਲਡ ਮਿਲ 'ਚ ਲੱਗਾ ਓਕੇ ਤੇ ਫਿਰ ਤੁਸੀਂ ਇੰਡੀਆ ਤੋਂ ਆਏ ਸੀ ਫਿਰ ਤੁਹਾਡੀ ਵਾਈਫ ਉੱਥੇ ਇੰਡੀਆ ਰਹਿ ਗਈ ਸੀਗੀ ਨਾਲ ਤੁਹਾਡੇ ਨਿਆਣੇ ਕਿੰਨੇ ਨਿਆਣੇ ਸੀ ਤੁਹਾਡੇ ਕੋਲ 3 ਨਿਆਣੇ ਇੱਥੇ ਇੰਡੀਆ ਰਹਿ ਗਏ ਸੀ ਵਾਈਫ 3 ਨਿਆਣੇ ਸੀ ਓਕੇ ਜਿਹੜੇ ਤੁਹਾਡੇ ਪਹਿਲਾ 5 ਸਾਲ ਕੈਨੇਡਾ ਦੇ ਵਿੱਚ ਸੀ ਉਹ ਕਿੰਦਾ ਰਹੇ ਪਹਿਲਾਂ ਬਹੁਤ ਔਖੇ ਕਿਉਂਕਿ ਕੰਮ ਨਹੀਂ ਸੀ ਮਿਲਦਾ ਫਿਰ ਕੰਮ ਮਿਲ ਗਿਆ ਤੇ 2-3 ਮਹੀਨੇ ਕੀਤਾ ਫਿਰ ਸਰਜਰੀ ਹੋ ਗਈ ਫਿਰ ਹਟਣਾ ਪਿਆ ਫਿਰ ਇਸ ਮਿਲ 'ਚ ਲੱਗਾ ਮਿਲ 'ਚ ਲੱਗ ਕੇ ਜਦੋਂ ਫਿਰ ਇਹ ਨਿਆਣੇ ਆਏ ਹੋਏ ਸੀ ਉਦੋਂ ਫਿਰ ਇਕੱਲੇ ਦੀ ਮਿਹਨਤ ਨਾਲ ਸਾਰੇ 3-4 ਇੱਕ ਰੂਮ ਦੇ ਵਿੱਚ 4-5 ਜਣੇ ਰਹਿੰਦੇ ਹੁੰਦੇ ਸੀ ਇੱਕ ਬੈੱਡ ਦੇ ਕੇ 2 ਬੈੱਡਾਂ ਇੱਦਾਂ ਇੱਕ ਰੂਮ 'ਚ ਇੱਕ ਦੇ ਨਿਆਣੇ ਸੌਣੇ ਇੱਕ ਦੇ ਮੈਂ ਸੌਣਾ ਤੇ ਕੰਮ ਕਰਕੇ ਆ ਕੇ ਫਿਰ 73 'ਚ ਮੈਨੂੰ ਸੀਡਰਵਾਦ ਕਰਨ ਲੱਗ ਪਈ ਹੁਣ ਕੰਮ ਛੱਡ ਨਹੀਂ ਸਕਦਾ ਕੰਮ ਹੁੰਦਾ ਨਹੀਂ ਬਹੁਤ ਔਖਾ ਹੋ ਕੇ ਜਾਣੀ ਫਿਰ
ਕੰਮ ਛੱਡਦਾ ਸੀ ਤਾਂ ਨਿਆਣਿਆਂ ਨੂੰ ਕੋਈ ਨਹੀਂ ਸਾਂ, ਭਾਵੇਂ ਮਾਵੇ ਵੀ ਸੀ, ਇੰਨਾ ਨਹੀਂ ਕੋਈ ਵੀ ਫਿਕਰ ਕਰਦਾ, ਤੁਹਾਨੂੰ ਆਪ ਹੀ ਆਪਣਾ ਦੇਖਣਾ ਪੈਂਦਾ। ਫਿਰ ਬਸ ਮੇਰਾ ਡੈਡੀ ਵੀ ਕੰਮ ਤੋਂ ਹਟ ਗਿਆ ਸੀਗਾ, ਫਿਰ ਭਰਾ ਤਾਂ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਕੁ ਮਦਦ ਕਰਦੇ ਆ, ਸਾਰੇ ਆਪਣਾ ਆਪਣਾ ਦੇਖਦੇ ਆ। ਬਸ ਫਿਰ ਜਿਹੜੇ 5-7 ਸਾਲ 10 ਸਾਲ ਲਾਏ ਆ, ਬਸ ਬੜੀ ਮੁਸ਼ਕਿਲ ਨਾਲ, ਕਈ ਵਾਰ ਤਾਂ ਇੱਦਾਂ ਹੁੰਦਾ ਸੀ ਸਾਹ ਹੀ ਨਹੀਂ ਸੀ ਆਉਂਦਾ। ਮੇਰੇ ਨਾਲ ਦੇ ਨੂੰ ਕਹਿਣਾ ਯਾਰ ਛੱਡ ਕੀ, ਮੈਂ ਕਿਹਾ ਛੱਡੀਏ ਕਿੱਦਾਂ, ਹੁਣ ਹੋਰ ਕੁਛ ਹੋ ਨਹੀਂ ਸਕਦਾ, ਨਿਆਣੇ ਕਿੱਥੇ ਨੂੰ ਜਾਣਗੇ, ਨਿਆਣਿਆਂ ਨੂੰ ਤਾਂ ਪੜ੍ਹਨਾ ਵੀ ਹੈ, ਰੋਟੀ ਵੀ ਖਾਣੀ ਹੈ। ਫਿਰ ਮੈਂ 73 'ਚ ਘਰ ਲਿਆ, ਫਿਰ ਰੈਂਟ 'ਤੇ ਪਹਿਲਾਂ ਰਿਹਾ। ਪਹਿਲਾਂ ਅਸੀਂ ਆਪਣੇ ਮੈਂ ਬ੍ਰਦਰ ਦੇ ਨਾਲ, ਮਾਂ ਪਿਓ ਦੇ ਨਾਲ ਹੀ ਰਹਿੰਦਾ, ਉਹ ਤਾਂ ਇੱਕ ਰੂਮ 'ਚ ਅਸੀਂ 5 ਜਣੇ ਸਕਦੇ ਹੁੰਦੇ ਸੀ। ਫਿਰ ਉਹ ਕਹਿਣ ਲੱਗੇ ਅਸੀਂ ਜਿੱਦਾਂ ਵੀ ਰੈਂਟ ਵਧਾਉਣਾ, ਮੈਂ ਕਿਹਾ ਵੀ ਹੁਣ ਇੱਕ ਰੂਮ ਲਈ ਰੈਂਟ ਤਾਂ ਬਹੁਤ ਆ, ਇੰਨਾ ਵੀ ਜਿੰਨਾ ਲੈਂਦੇ ਤੁਸੀਂ ਵੀ ਹੋਰ ਹੁਣ ਵਧਾਉਣਾ। ਫਿਰ ਮੈਂ ਬਾਹਰ ਲੈ ਲਿਆ ਘਰ, ਬੇਸਮੈਂਟ ਲੈ ਲਈ, ਉਹ 'ਚ ਅਸੀਂ ਫਿਰ ਰਹਿਣ ਲੱਗ ਪਿਆ। ਫਿਰ ਹੌਲੀ ਹੌਲੀ ਸਾਲ 6 ਮਹੀਨਿਆਂ ਦੇ ਵਿੱਚ ਹੀ ਮੈਂ ਕੰਮ ਵੀ ਕਰਦਾ ਸੀ। ਫਿਰ ਮੈਂ ਘਰ ਲੈ ਲਿਆ 14 ਸਟਰੀਟ 'ਤੇ, ਬਸ ਫਿਰ ਉਹਦੇ ਵਿੱਚ ਅਸੀਂ ਰਹੇ ਕਾਫੀ ਦੇਰ। ਉਦੋਂ ਬਾਅਦ ਫਿਰ ਅਸੀਂ ਅਪਾਰਟਮੈਂਟ ਲਏ, ਸੀਡਰ ਵਿਲਾ ਅਪਾਰਟਮੈਂਟ, ਇਹ 12 ਯੂਨਿਟ ਸੀ। ਅਸੀਂ 5 ਨੇ, ਤਿੰਨ ਬ੍ਰਦਰ ਤੇ ਦੋ ਭਣੋਈ ਹੈ, ਅਸੀਂ 5 ਜਣੇ ਇੱਥੇ ਸੀ। ਫਿਰ 5 ਰਲ ਕੇ ਉਹ ਅਪਾਰਟਮੈਂਟ ਲੈ ਲਿਆ, ਕਾਫੀ ਦੇਰ ਫਿਰ ਉਹ 'ਚ ਰਹੇ। ਫਿਰ 75-76 'ਚ ਸੈਲ ਕਰੈਕ ਕੈਨ, ਫਿਰ ਇਹ ਅਪਾਰਟਮੈਂਟ ਕੋਲ ਹੀ ਸੀ, ਫਿਰ ਸੈਲ ਕਰੈਕ ਕੈਨ ਲਿਆ ਸਾਰਿਆਂ 5 ਨੇ, ਫਿਰ ਸਾਂਝੀ ਰਲ ਕੇ ਸੈਲ ਕਰੈਕ ਲੈ ਲਿਆ। ਸੈਲ ਕਰੈਕ ਜਦੋਂ ਪਹਿਲਾਂ ਲਿਆ ਉਦੋਂ ਤਾਂ ਬਹੁਤ ਮੁਸ਼ਕਲ ਸੀ। ਨਹੀਂ, ਉਹ ਸੈਲ ਕਰੈਕ ਕੈਨ ਮੋਟਲ ਸੀ। ਮੋਟਲ ਅਜੇ ਵੀ ਉਹ ਹੈਗਾ, ਸੈਲ ਕਰੈਕ ਉਹ ਬਣਾਈ ਹੋ ਲਿਆ। ਤੇ ਉਹ ਲਿਆ ਸਾਂਝੀ, ਜਿੱਦਾਂ ਸਾਰਿਆਂ ਨੂੰ ਰਲ ਕੇ, ਉੱਦਾਂ ਇਕੱਲੇ ਤਾਂ ਹਿੰਮਤ ਨਹੀਂ ਕਿਸੇ ਦੀ। ਬੜੇ ਮੁਸ਼ਕਲ ਨਾਲ ਆਪਣਾ ਸਾਰਾ ਗੋਲਡ ਵੀ ਬੈਂਕ ਵਾਲਿਆਂ ਨੂੰ ਦਿਖਾ ਕੇ ਔਖੇ ਹੋ ਕੇ ਉਹਦੇ ਕੋਲ ਲੋਨ ਲਿਆ। ਜਦੋਂ ਮਹੀਨਾ ਕੁ ਬਾਅਦ ਸੋਹਣਾ ਚੱਲ ਪਿਆ ਕੰਮ, ਤੇ ਜਿਹੜਾ ਜਿਹੜੇ ਕੰਮ ਸੋਹਣਾ ਹੋਇਆ ਤੇ ਬੈਂਕ ਦੇ ਮੈਨੇਜਰ ਨੇ ਕਹਿਤਾ ਵੀ ਤੂੰ ਜਿੰਨਾ ਮਰਜ਼ੀ ਲੋਨ ਲੈ ਲਾ, ਵੀ ਤੈਨੂੰ ਕੋਈ ਪ੍ਰੋਬਲਮ ਨਹੀਂ। ਫਿਰ ਸਾਡੇ ਭੜੋਈਏ ਨੇ ਜਿੱਦਾਂ ਸਾਡੇ ਨਾਲ ਇੱਦਾਂ ਕੀਤੀ ਸੀ ਵੀ ਮੈਂ 51 ਬਰਸਣ ਆ ਤੇ ਤੁਸੀਂ 49 ਆ। ਜਦੋਂ ਬੈਂਕ ਨੇ ਕਿਹਾ ਵੀ ਤੂੰ ਪੈਸੇ ਜਿੰਨੇ ਮਰਜ਼ੀ ਲੈ, ਹੁਣ ਕਿ ਸਾਨੂੰ ਇਕੱਲੇ ਨੂੰ ਕਹਿ ਆਪਣਾ ਆਪਣਾ ਲੈਣਾ ਤਾਂ ਲਓ, ਨਹੀਂ ਤਾਂ ਬੈਠੇ ਰਹੋ, ਵੀ ਤੁਸੀਂ ਨਾ ਪੁੱਛ ਸਕਦੇ ਨਾ। ਫਿਰ ਅਸੀਂ ਹੌਲੀ ਆਪਣੇ ਪੈਸੇ ਚੱਲ ਜੇ ਨਹੀਂ ਤੂੰ, ਫਿਰ ਉਹਨੇ ਇਕੱਲੇ ਨੇ ਰੱਖੇ ਇੱਦਾਂ। ਫਿਰ ਹੁਣ ਮੈਨੂੰ ਕਹਿੰਦੇ ਬ੍ਰਦਰ, ਫਿਰ ਵੀ ਕਹਿੰਦੇ ਰਹੇ ਆਪਾਂ ਹਿੱਸਾ ਪਾ ਲਈਏ, ਅੱਗੇ 2 'ਚ ਪਾ ਕੇ ਦੇਖ ਲਿਆ। ਅਪਾਰਟਮੈਂਟਾਂ 'ਚ ਵੀ ਇਹ 'ਚ ਵੀ ਮਗਰੋਂ ਤੁਸੀਂ ਚੌਸਤਿਆਂ ਕਰਦੇ ਆ ਹੇਰਾ ਫੇਰੀ, ਅਸੀਂ ਮੈਂ ਹੇਰਾ ਫੇਰੀ ਕਿਹਾ, ਪਰ ਫਿਰ ਮੈਂ ਕੰਮ ਹੀ ਕੀਤਾ। 88 'ਚ ਮੇਰੀ ਗੁੱਡੀ ਦਾ ਵਿਆਹ ਹੋਇਆ, ਪਹਿਲਾਂ ਮੁੰਡਿਆਂ ਦੇ ਦੋਹਾਂ ਦੇ ਹੋ ਚੁੱਕੇ। 88 'ਚ ਗੁੱਡੀ ਦਾ ਵਿਆਹ ਹੋਇਆ। 89 ਦੇ ਵਿੱਚ ਮੈਂ ਕੰਮ ਤੇ ਮੇਰੇ ਲੱਤ ਦੇ ਵਿੱਚ ਦਰਦ ਹੋਈ, ਬੈਕ ਹੋਈ, ਉਦੋਂ ਬਾਅਦ ਮੈਂ ਡਿਸੇਬਿਲਟੀ ਲੈ ਲਈ। ਫਿਰ ਮੈਂ ਮੁੜ ਕੇ ਕੰਮ ਨਹੀਂ ਕੀਤਾ। ਤੇ ਤੁਸੀਂ ਫਿਰ ਕੈਨੇਡਾ ਗਏ, ਫਿਰ ਕਿੰਨੇ ਸਾਲ ਤੋਂ ਬਾਅਦ ਆਪਣੀ ਵਾਈਫ ਨੂੰ ਸੱਦਿਆ? ਮੈਂ 70 'ਚ ਆਇਆ, ਇਹ 72 'ਚ ਆ ਗਿਆ, ਮਾਰਚ 'ਚ 12 ਮਾਰਚ ਨੂੰ ਇਹ ਆ ਗਿਆ ਇੱਥੇ। ਤੇ ਤੁਹਾਡੀ ਵਾਈਫ ਦੇ ਨਾਲ ਤੁਹਾਡੇ ਨਿਆਣੇ ਵੀ ਤਿੰਨੇ ਆ? ਨਿਆਣੇ ਵੀ ਤਿੰਨੇ, ਹਾਂ। ਤੇ ਤੁਸੀਂ ਹੋਰ ਕਿਸੇ ਨੂੰ ਵੀ ਸੱਦਿਆ ਕੈਨੇਡਾ ਤੋਂ? ਹੋਰ ਨਹੀਂ ਕਿਸੇ ਨੂੰ ਸੱਦਿਆ। ਉਦੋਂ ਤੁਸੀਂ ਕਹਿ ਚੁੱਕੇ ਆ ਤੁਸੀਂ ਵੈਨਕੂਵਰ ਰਹਿੰਦੇ ਸੀ, ਉੱਥੇ ਆਏ ਸੀ, ਫਿਰ ਉੱਥੇ 2 ਮਹੀਨੇ ਕੈਉਚਨ ਵੈਲੀ ਰਹੇ, ਫਿਰ ਗੋਲਡਨ ਵਾਲੇ ਡਾਨੋ। ਤੁਸੀਂ ਹੋਰ ਕਿਤੇ ਵੀ ਰਹੇ ਕੈਨੇਡਾ ਦੇ ਸ਼ਹਿਰਾਂ ਦੇ ਵਿੱਚ? ਨਹੀਂ, ਹੋਰ ਨਹੀਂ। ਨਨੈਮੋ ਫਾਰਮ 'ਚ ਥੋੜਾ ਜਿਹਾ ਕੰਮ ਸਿੱਖਿਆ, ਉਦੋਂ ਬਾਅਦ ਫਿਰ ਰਹੇ ਲੇਕ ਕੁਇੰਚਨ ਹੀ ਆ। ਲੇਕ ਕੁਇੰਚਨ ਤੋਂ ਫਿਰ ਸਿੱਧੇ ਇੱਥੇ ਆ ਗਏ, ਇੱਥੇ ਵੀ ਕੰਮ ਤੇ ਲੱਗ ਗਿਆ ਬਸ। ਤੁਸੀਂ ਵਾਪਸ ਵੀ ਇੰਡੀਆ ਗਏ? ਹਰ 89 'ਚ ਮੇਰੇ ਪਹਿਲਾਂ 80 'ਚ ਗਿਆ ਮੈਂ। 80 ਤੋਂ ਬਾਅਦ ਫਿਰ ਮੈਂ ਤਕਰੀਬਨ 2-3 ਸਾਲ ਜਾਂਦਾ ਰਿਹਾ। ਜਦੋਂ ਫਿਰ 89 'ਚ ਮੈਂ ਸਿੱਖਣਾ ਸੀ, ਫਿਰ ਤਕਰੀਬਨ ਹਰ ਸਾਲ ਹੀ ਚਲੇ ਜਾਣਾ।
ਓਕੇ ਜਦੋਂ ਤੁਸੀਂ ਆਏ ਇੱਥੇ ਡੋਨਲਡ ਦੇ ਵਿੱਚ ਡੋਨਲਡ ਦੀ ਆਪਣੇ ਲੋਕ ਕਿੰਨੇ ਸੀ ਉੱਥੇ ਰਹਿੰਦੇ? ਉਦੋਂ 150-200 ਫੈਮਿਲੀ ਬਹੁਤ ਲੋਕ ਸੀ ਵਿੱਚ ਇਕੱਲੇ ਬਹੁਤ ਸੀ ਫੈਮਲੀਆਂ 10-11 ਸੀ ਪਰ ਇਕੱਲੇ ਬਹੁਤ ਸੀ ਇਹ 200-250 ਬੰਦਾ ਹੁੰਦਾ ਸੀ ਪਹਿਲਾਂ ਗੁਰਦੁਆਰਾ ਹੈ ਨਾ ਸੀ ਤੇ ਜਿਹਦਾ ਸ਼ੌਂਕ ਸਾਰਿਆਂ ਨੂੰ ਹੁੰਦਾ ਸੀ ਫਿਰ ਕਿਤੇ ਐਤਵਾਰ ਨੂੰ ਇਕੱਠੇ ਹੋ ਗਏ ਕਿਸੇ ਦੇ ਕਿਤੇ ਚੱਲ ਜਿੱਦਾਂ ਘਰਾਂ ਵਾਲਿਆਂ ਨੇ ਉੱਥੇ ਚੱਲ ਜਾ ਉੱਥੇ ਵੀ ਕੀਰਤਨ ਕਰਕੇ ਉਹ ਪੈਸੇ ਜਿਹੜੇ ਆਉਣੇ ਉਹ ਰੱਖਣੇ ਕਹਿਣਾ ਵੀ ਗੁਰਦੁਆਰੇ ਪਹਿਲਾਂ ਏਦਾਂ ਕਰਦੇ ਰਹੇ ਫਿਰ ਇੱਕ ਦੂਜੇ ਦੇ ਘਰ ਜਾ ਕੇ ਤੁਸੀਂ ਪਾਠ ਕੀਰਤਨ ਕਰ ਲੈਂਦੇ ਕੀਰਤਨ ਕਰਨਾ ਉੱਥੇ ਜਾ ਕੇ ਪ੍ਰਸ਼ਾਦ ਬਣਾ ਲੈਣਾ ਸਾਂਝਾ ਉੱਥੇ ਉਹ ਵਰਤਾ ਕੇ ਤਾਂ ਕੀਰਤਨ ਕਰਕੇ ਆਏ ਓਕੇ ਉਦੋਂ ਉੱਥੇ ਬਾਬਾ ਜੀ ਦੀ ਬੀੜ ਨਹੀਂ ਸੀ ਨਹੀਂ ਬੀੜ ਸਭ ਤੋਂ ਪਹਿਲਾਂ ਬੀੜ ਅਸੀਂ ਇੱਥੇ ਗੋਲਡਨ ਲੇਕ ਕੁਐਂਚਨ ਤੋਂ ਲਿਆਂਦੀ ਆ ਇਹਦੇ 72 ਜਿਹਦਾ ਵਿਆਹ ਹੋਇਆ ਸਵਾਰਨ ਦਾ ਰਾਜ ਦੇ ਡੈਡੀ ਦਾ ਓਕੇ ਤੇ ਤੁਹਾਡੇ ਭਰਾ ਦਾ ਹਾਂ ਪਹਿਲੀ ਵਾਰੀ ਇਹਦੇ ਬਾਰੇ ਅਸੀਂ ਬੀੜ ਇੱਥੇ ਲਿਆਂਦੀ ਸੀ ਉਦੋਂ ਬਾਅਦ ਫਿਰ ਤਾਂ 3-4 ਛੇਤੀ ਸਾਡੀ ਬੀੜ ਜਾਂਦੀ ਤੇ ਹੁਣ 2 ਦਿਨਾਂ ਨੇ ਕੀਤਾ 3 ਵਿਆਹ ਹੋਏ ਪਹਿਲਾਂ ਅਸੀਂ ਲਿਆ ਕੇ ਇੱਥੇ ਹਾਲ ਦੇ ਵਿੱਚ ਬੀੜ ਜਿਹੜਾ ਤੁਹਾਡਾ ਭਰਾ ਤੇ ਲੇਕ ਕੈਉਚਨ ਰਹਿੰਦਾ ਸੀ ਉਹ ਆਪਣੇ ਨਾਲ ਬੀੜ ਲੈ ਕੇ ਆਇਆ? ਨਹੀਂ ਅਸੀਂ ਆਪ ਲੈ ਕੇ ਆਏ ਸੀ ਗਿਆਨੀ ਸਾਡੇ ਦਾ ਵਾਕਫ ਸੀਗਾ ਮੈਂ ਉੱਥੇ ਲੇਕ ਤੇ 2 ਮਹੀਨੇ ਰਿਹਾ ਨਾ ਉੱਥੇ ਉਹ ਗ੍ਰੰਥੀ ਦਾ ਬਹੁਤ ਵਾਕਫ ਹੈ ਉੱਥੇ ਫਿਰ ਸਾਡਾ ਫੁੱਫੜ ਸੀ ਉਹ ਵੀ ਉਹਨਾਂ ਨੇ ਕਹਿ ਕੇ ਫਿਰ ਇਹਨੂੰ ਗ੍ਰੰਥੀ ਨੂੰ ਭੇਜਿਆ ਸੀ ਫਿਰ ਗ੍ਰੰਥੀ ਲੈ ਗਿਆ ਸਾਰੇ ਗੱਡੀ